सोच न वाया गास एहो वक्त दी है आवाज एहो वक्त दी है आवाज कर्मां दी गठड़ी बंद के जग दे विच फिरे इंसान कर्मां दी गठड़ी बन के हर कोई अपो अपने कर्म कर रहा है जी एक चीज का पर ख्याल रखियो ध्यान नाल बेनती सुनियो हाजिर हो संगत दे विच कर्मां दी गठड़ी बन के जग दे विच फिरे इंसान जैसा करे वैसा भरे यह है विधि का विधान आखो वाहिगुरु जी वाहिगुरु जी हुण कर्म बीजना ना कर्म बीजना वह साडे हथ विच है असी चंगा बीज लईए असी माड़ा बीज लईए साडे हथ विच है पर एक चीज का ख्याल रखियो जदों उन्हां कर्मां का फल असी खाणा ना वह साडे हथ विच नहीं बीजे बिख मंगे अमृत वेखो इहो न्याओ बीजिया तू जहर मंग अमृत ने गल नहीं बननी आखो वाहिगुरु जी वाहिगुरु जी कर्म बीजना साडे हथ विच साडे हथ विच चंगा बीज लो मंदा बीज लो पर कर्मां दा जदों फल मिलना है ना वह साडे हथ विच नहीं और एक गल ध्यान देना हुण मन लो किसे किसान ने 10 बीज बीजे ने एक एग्जाम्पल दे रहे हैं 10 बीज बीज दिते 10 बीजा का जो फल झोली च पैना है ना वह 10 फल नहीं पैने अनंत गुणा कम वध जांदा है 10 बीज मान लो 100 बीज किसी ने बीजे 100 फल थोड़ी लगते बीजा जो बीज दरखत का रूप धारण करते हैं अनेक ही फल लग जाते हैं इस तरह प्यारे भावें अज तू पाप के बीज बीज रहे हैं भावें तू पुन्ना के बीज बीज रहे हैं एक गल का ध्यान रखी जदों उन्हां बीजे हुए कर्मां दा फल तेरी झोली विच पैना है ना ते अनंत गुणा वध के पैना ही आखो वाहिगुरु जी वाहिगुरु जी इस करके हर कर्म नू बीजन लगियां सावधान होवो हर कर्म नू एंड सोचो एंड की है 5 मिनट दा मजा कई बारी सारी जिंदगी दी सजा दवा देंदा आखो धन गुरु रामदास जी धन गुरु रामदास जी प्यार ना लखो ने जी धन बाबा 5 मिनट दा ओ मजा 5 मिनट दा बीजिया करम कई वारी बाजां वाले माई वालों पिट करवा देंदा है जी हर करम नू बीजन लगियां सावधान होवो कि मैं जो करम बीज रहा एदा रिजल्ट की आएगा मेरे सामने एदा रिजल्ट की निकलेगा आम तौर ते कहिंदे आ ना जी बंदा जदों जांदा है खाली हथ जाता है जदों आया सी उदों भी खाली हथ आया बिल्कुल गलत गल है ना खाली हथ आया तो ना ही खाली हथ इन्हें जाना है तुसीं कहोगे की कहता असीं तो वेखे जदों बंदा जाता खाली हथ ही होंदे ने उहदे संस्कार होंदा खाली हथ ही होंदे ने हाँ प्यारिओ उदां भावें शरीरक तौर पर खाली आउंदा खाली जाता है पर कर्मां नूं लै के आउंदा ते अपने कीते कर्म नाल लै के भी जांदा है आखो वाहिगुरु जी वाहिगुरु जी चंगियाईयां बुरियाईयां वाचै धर्म हदूर इह चंगियाईयां इह बुरियाईयां बंदे दे नाल जांदियां ने नाल इस करके हर कर्म नूं बीजण दे विच सावधान होवो सावधान भी होवो ते एक अरदास भी करो हर वेले पता केड़ी दत्या मैं कोशिश कर रहा हर कर्म नू बीजन विच सावधानता वरतन दी पर फिर भी अलपग जीवा मेरे उत्ते कदी भी कोई परचा ना पावी हर परचे चो मैं फेल ना फेल बाबा नंद सिंह साहब दा बचन है कहिंदे महाराज इम्तिहान ते लै ओदा जेड़ा कोई कुछ पढ़िया लिखिया होवे आम तौर ते कहिंदे आ जी ओदे भाणे नूं मनना चाहिए उहदे भाणे विच रहना चाहिए हाँ यह वड्डी अवस्था है गुरु घर च वड्डी अवस्था है वाली पर सच्ची गल है जिन्ने असी बैठे हाँ ना ग्रिस्ती हाँ असी इस अवस्था ते नहीं पहुंचे हुए संगत वड्डी हो सकता तुहाडे विचों कोई पहुंचिया होवे मैं ते नहीं पहुंचिया मैं बड़ी पिछे हाँ कई कहणगे जी महाराज भाणे दे विच रखो भाणे दे विच एक टॉप दी क्लास है सब तो उपरली क्लास
ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਮਹਾਂਪੁਰਖਾਂ ਕੋਲੋਂ ਕਿਸੇ ਨੇ ਪੁੱਛਿਆ ਸੀ, ਮਹਾਂਪੁਰਖੋ ਗੁਰੂ ਘਰ ਦੀ ਕੱਚੀ ਕਲਾਸ ਤੇ ਗੁਰੂ ਘਰ ਦੀ ਅਖੀਰਲੀ ਕਲਾਸ ਬਾਰੇ ਦੱਸੋ। ਤੇ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਖ ਬਚਨ ਕਰਦੇ ਕਹਿੰਦੇ, ਗੁਰੂ ਘਰ ਦੀ ਕੱਚੀ ਕਲਾਸ ਪਲੇ ਪੈਨ ਜਿਹਨੂੰ ਕਹਿੰਦੇ ਹੋ, ਗੁਰੂ ਘਰ ਦੀ ਕੱਚੀ ਕਲਾਸ ਏ, ਹਾਉ ਤਿਸ ਘੋਲ ਘੁਮਾਇਆ ਗੁਰਮਤ ਹਿਰਦੈ ਗਰੀਬੀ ਆ ਗਈ। ਅੰਦਰ ਗਰੀਬੀ ਆ ਗਈ, ਨਿਮਰਤਾ ਆ ਗਈ, ਕੱਚੀ ਕਲਾਸ। ਮਹਾਂਪੁਰਖੋ ਹੁਣ ਟੌਪ ਦੀ ਕਲਾਸ ਦੱਸ ਦਿਓ। ਮਹਾਂਪੁਰਖ ਕਹਿੰਦੇ, ਗੁਰੂ ਘਰ ਦੀ ਟੌਪ ਦੀ ਕਲਾਸ ਪਰਮੇਸ਼ਰ ਦਾ ਭਾਣਾ ਮਿੱਠਾ ਕਰਕੇ ਮੰਨਣਾ ਤੇ ਉਹਦੀ ਰਜ਼ਾ ਵਿੱਚ ਰਾਜੀ ਰਹਿਣਾ, ਇਹ ਟੌਪ ਦੀ ਕਲਾਸ ਏ। ਅਸੀਂ ਨਹੀਂ ਚੜ੍ਹੇ, ਮੈਂ ਨਹੀਂ ਚੜ੍ਹਿਆ। ਸੰਗਤ ਵਿੱਚ ਝੂਠੀ ਗੱਲ ਨਹੀਂ ਕਰਨੀ ਚਾਹੀਦੀ, ਮੈਂ ਨਹੀਂ ਚੜ੍ਹਿਆ ਅਜੇ। ਹੈਂਜੀ, ਅਸੀਂ ਤੇ ਅਜੇ ਕੱਚੀ ਤੋਂ ਵੀ ਥੱਲੇ ਹਾਂ। ਅਸੀਂ ਤੇ ਬਾਬਾ ਆਨੰਦ ਸਿੰਘ ਵਰਗੀ ਪੜ੍ਹਾਈ ਜੋ ਉਹਨਾਂ ਨੇ ਸਿਖਾਈ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਬਾ ਜੀ ਤੇ ਕਹਿੰਦੇ ਸੀ, ਹਰ ਵੇਲੇ ਗੁਰੂ ਅੱਗੇ ਇਹ ਅਰਦਾਸਾਂ ਕਰੋ, ਗਰੀਬ ਨਿਵਾਜ, ਸਾਡਾ ਕਦੀ ਵੀ ਇਮਤਿਹਾਨ ਨਾ ਲੈਣਾ। ਇਮਤਿਹਾਨ ਉਹਦਾ ਲਓ ਜਿਹੜਾ ਕੋਈ ਕੁਝ ਪੜ੍ਹਿਆ ਲਿਖਿਆ ਹੋਵੇ। ਅਸੀਂ ਤੇ ਪਹਿਲਾਂ ਹੀ ਹਰ ਇਮਤਿਹਾਨ ਚੋਂ ਫੇਲ ਬੈਠੇ ਹਾਂ, ਅਸੀਂ ਫੇਲ ਹਾਂ। ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਕਰਮ ਬੀਜਣ ਚ ਸਾਵਧਾਨਤਾ ਵੀ ਰੱਖਣੀ, ਪਰ ਹਰ ਵੇਲੇ ਇਹ ਅਰਦਾਸ ਵੀ ਨਾਲ ਕਰਨੀ ਕਿ ਮਹਾਰਾਜ ਇਮਤਿਹਾਨ ਦੇਣ ਜੋਗੇ ਨਹੀਂ, ਸਾਵਧਾਨ ਹਾਂ ਅਸੀਂ, ਪਰ ਫਿਰ ਵੀ ਕੋਈ ਪਰਚਾ ਨਾ ਪਾ ਦੇਵੀਂ, ਪਰਚਿਆਂ ਚੋਂ ਫੇਲ ਹੋ ਜਾਵਾਂਗੇ, ਪਰਚਾ ਨਾ ਪਾਵੀਂ, ਪਰਚੇ ਚੋਂ ਫੇਲ ਸੀ ਫੇਲ ਖਾਂ, ਫੇਲ ਹੀ ਰਹਿਣਾ ਹੈ। ਹੈਂਜੀ, ਸੱਚੀ ਗੱਲ ਹੈ, ਪਰਚਾ ਪਿਆ ਭਾਈ ਗੁਰਦਾਸ ਜੀ ਦੇ ਉੱਤੇ ਤੇ ਭਾਈ ਗੁਰਦਾਸ ਜੀ ਵਰਗੇ ਫੇਲ ਹੋ ਗਏ ਸੀ, ਅਸੀਂ ਤੁਸੀਂ ਕੀ ਚੀਜ਼ ਹਾਂ। ਉਹਨਾਂ ਨੇ ਇਹੀ ਪੌੜੀ ਲਿਖੀ ਸੀ ਨਾ, ਜੇ ਗੁਰਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ, ਕਿ ਜਦੋਂ ਗੁਰੂ ਸਾਹਿਬ ਕੋਈ ਪਰਚਾ ਪਾਉਣ ਇਮਤਿਹਾਨ ਪਾਉਣ, ਸਿੱਖ ਨੂੰ ਡੱਟ ਜਾਣਾ ਚਾਹੀਦਾ, ਪਿੱਛੇ ਨਹੀਂ ਹੋਣਾ ਚਾਹੀਦਾ। ਤੇ ਜਦੋਂ ਮਹਾਰਾਜ ਨੇ ਇਮਤਿਹਾਨ ਪਾਇਆ, ਗਏ ਸੀ ਘੋੜੇ ਖਰੀਦਣ, ਉਹ ਮਾਇਆ ਠੀਕੜੀਆਂ ਬਣ ਗਈ, ਅੱਖਾਂ ਤੋਂ ਉਹ ਨਜ਼ਰ ਆਉਣ ਲੱਗ ਪਿਆ, ਫਿਰ ਤੰਬੂ ਪਾੜ ਕੇ ਭੱਜ ਗਏ, ਕਾਸ਼ੀ ਚਲੇ ਗਏ। ਉੱਥੇ ਜਾ ਕੇ ਰਾਜੇ ਦੇ ਮਹਿਲਾਂ 'ਚ ਕਥਾ ਕਰਨੀ ਸ਼ੁਰੂ ਕਰਤੀ। ਕੁਝ ਸਮੇਂ ਬਾਅਦ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਾਂਸ਼ੀ ਦੇ ਰਾਜੇ ਨੂੰ ਸੁਣਿਆ, ਭੇਜਿਆ, ਸਾਡਾ ਚੋਰ ਇਹ ਗੁਰਦਾਸ ਤੁਹਾਡੇ ਸ਼ਹਿਰ ਵਿੱਚ ਆਇਆ, ਮੁਸ਼ਕਾਂ ਬੰਨ ਕੇ ਪੇਸ਼ ਕਰੋ। ਉਹ ਸਤਿਕਾਰ ਬੜਾ ਕਰਦਾ ਸੀ ਰਾਜਾ, ਰਾਜਾ ਲੱਭੇ ਚੋਰ ਗੁਰਦਾਸ ਕਿਹੜਾ, ਇਹ ਗੁਰਦਾਸ ਤੇ ਕਥਾ ਸੁਣਾਉਂਦਾ, ਇੱਥੇ ਚੋਰ ਲਿਖਿਆ ਗੁਰਦਾਸ ਜੀ ਨੂੰ, ਇਹ ਗੁਰਦਾਸ ਤੇ ਜੀਵਨ ਬਣਾਉਂਦਾ। ਭਾਈ ਗੁਰਦਾਸ ਜੀ ਦੇ ਅੱਗੇ ਉਹ ਰੁੱਕਾ ਕਰਤਾ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿਸੇ ਚੋਰ ਗੁਰਦਾਸ ਬਾਰੇ ਲਿਖਿਆ, ਤੁਸੀਂ ਜਾਣਦੇ ਹੋ ਉਹਨੂੰ, ਮੁਸ਼ਕਾਂ ਬੰਨ ਕੇ ਕਿਹਾ ਮਹਾਰਾਜ ਨੇ ਪੇਸ਼ ਕਰ, ਜਾਣਦੇ ਹੋ? ਭਾਈ ਗੁਰਦਾਸ ਜੀ ਨੇ ਹੱਥ ਜੋੜ ਲਏ, ਉਹ ਰਾਜਾ ਗੁਰੂ ਦਾ ਚੋਰ ਕੋਈ ਹੋਰ ਨਹੀਂ, ਮੈਂ ਹੀ ਹਾਂ, ਮੇਰੀਆਂ ਬੰਨ ਮੁਸ਼ਕਾਂ, ਇਹ ਦਿਨ ਤੇ ਮੈਂ ਉਡੀਕਦਾ ਸਾਂ, ਗੁਰੂ ਮੈਨੂੰ ਆਵਾਜ਼ ਮਾਰੇ। ਹੁਣ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਕੋਲ ਆਏ, ਮਹਾਰਾਜ ਨੇ ਉਹ ਰੁੱਕਾ ਅੱਗੇ ਕਰਤਾ, ਤੁਸੀਂ ਲਿਖਿਆ ਸੀ ਨਾ, ਜੇ ਗੁਰਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ, ਗੁਰੂ ਪੇਪਰ ਪਾਵੇ ਇਮਤਿਹਾਨ ਲਵੇ, ਸਿੱਖ ਨੂੰ ਡੱਟ ਜਾਣਾ ਚਾਹੀਦਾ। ਫਿਰ ਭੱਜ ਕੇ ਕਿਉਂ ਚਲੇ ਗਏ, ਡਟੇ ਕਿਉਂ ਨਹੀਂ? ਉਸੇ ਵੇਲੇ ਭਾਈ ਗੁਰਦਾਸ ਜੀ ਨੇ ਦੂਜੀ ਵਾਰ ਉਚਾਰੀ ਤੇ ਫਿਰ ਅਖੀਰ ਤੇ ਲਿਖਿਆ ਕਿ ਜੇ ਗੁਰ ਪਰਮਾਏ ਸਾਂਗ ਸਿੱਖ ਕਿਆ ਕਰੇ ਵਿਚਾਰਾ, ਜੇ ਗੁਰੂ ਪੇਪਰ ਪਾਉਣ ਤੇ ਆ ਜਾਏ ਫਿਰ ਸਿੱਖ ਵਿਚਾਰਾ ਕੱਖ ਵੀ ਨਹੀਂ ਕਰ ਸਕਦਾ। ਆਖੋ ਵਾਹਿਗੁਰੂ ਜੀ, ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਕਰਮ ਬੀਜਣ ਚ ਸਾਵਧਾਨ ਵੀ ਰਹਿਣਾ, ਪਰ ਪਿਆਰਿਓ ਨਾਲ ਨਾਲ ਅਰਦਾਸਾਂ ਵੀ ਕਰਨੀਆਂ। ਸਾਵਧਾਨਤਾ ਇਹਦੇ ਅੰਦਰ ਕਿਤੇ ਮਾਣ ਨਾ ਆ ਜਾਏ ਕਿ ਮੈਂ ਤੇ ਹਰ ਕਰਮ ਬੀਜਣ ਵਿੱਚ ਸਾਵਧਾਨ ਹਾਂ, ਆਹੀ ਚੀਜ਼ ਦੀ ਕਿਤੇ ਹਉਮੈ ਨਾ ਆ ਜਾਏ, ਮਾਣ ਨਾ ਆ ਜਾਏ ਅੰਦਰ, ਅਭਿਮਾਨ ਨਾ ਆ ਜਾਏ ਅੰਦਰ। ਸਾਵਧਾਨਤਾ ਦੇ ਨਾਲ ਚੜ੍ਹਨਾ, ਪਰ ਅਰਦਾਸਾਂ ਆਹੀ ਕਰਨੀਆਂ। ਮਹਾਰਾਜ ਕਿਰਪਾ ਕਰੀ, ਮੈਨੂੰ ਬਸ ਆਪਣੀ ਪਿਆਰ ਦੀ ਨਜ਼ਰ ਦੇ ਵਿੱਚ ਰੱਖੀ, ਜਿੱਥੇ ਲੇਖਾ ਪੜ੍ਹਿਆ ਨਹੀਂ ਜਾਂਦਾ, ਲੇਖਾ ਪਾੜ ਦਿੱਤਾ ਜਾਂਦਾ।